محترم غلام احمد شاہ صاحب سی کہ وہ اپنا مقالہ پیش کرن. اس کانفرنس دے شریک خواتین و حضرات, میرے اس میں معافی چاہنا ہوں, تھوڑی دیر دے بعد محترمہ انیسہ زیب طاہر خیلی وزیر مملکت اطلاعات و نشریات تشریف پہ لیانیان, میری تمام حال سی یہ پہلے سے درخواست ہو سی کہ جس سے وہ تشریف لیاؤں تو انہوں نے استقبال ہے تو اسی کھلو جو ضرور. میرے اس مقالے دا عنوان ہے قدیم اردو تے ہنکو دے اثرات. خیبر دے تانے تے واقعہ پشور دی وادی ہمیشہ سی عسکری تجارتی تہذیبی ثقافتی تے سیاسی سرگرمیاں دی مرکز رہی ہے. باوجود اس دے کہ ہر دور اس نو خیبل دے رستو آنے والے حملہ آورا نے لتاڑے, مگر اس شہر دے کاوے خانے آباد رہے, اس دیا سراواں منچلے سیاحوں تے تاجران دے کہکیاں نل گونجیاں رہیاں, تے اسے قصہ خانہ دی چاندی ہوندی رہی. فاتح قوم دا کلچر رسم و رواج تے زبانہ محترمہ انیسہ زیب تارخیلی نو انہ دی آمد تے خیر نہ لائیو کہنیا گندالہ ان کو بورڈ پاکستان دے اس اجتماع دے وچ عالمی ہنکو کانفرنس دے وچ انہ دی آمد تے انہوں خوش آمدید کہنیا تے گل دیے تھا گرائیاں دے نال انہوں دے استقبال کرنیا. اسی سمجھنیا کہ وہ اپنی بےپناہ مصروفیتاں چھوڑ کے اسلامیات اسلام آباد انٹرنیشنل ڈونرز کانفرنس چھوڑ کے تشریف لیائیں, تو اسی انہوں کا بھرپور استقبال کرنے اسی انہوں خیر نہ لائیو کہنے ساری اج کی اس تقریب وہ خاص میزبان ہیں. فاتح قوم دا کلچر رسم و رواج زبانہ مفتو قوماں تے اپنے اثرات پاندیاں. چنانچہ جدو بر صغیر مسلمان عسکریاں دی آمد شروع ہوندی ہے تے انہاں دے نال تاجر تے دوسرے پیشہ وران نے ہندوستان دا رخ کیتا ہے, تے اسلامی مبلغہ نے بھی موقع غنیمت جانے تے گندارا تہذیب دا اے اہم علاقہ ویگ دے ہی ویگ دے اسلامی رنگی چرنگا گیا. غزنویاں تے غوریاں دے لشکراں چ عربی فارسی تے ترکی بولنے والے سپاہی موجود آئے. اتھو دی مقامی زبان ہندکو آئی. معاشرتی اعتبار نال جدو مختلف زباناں دا اشتراک ہوندا ہے تے ایک ایسی زبان دی ضرورت پیدا ہوندی ہے جس نو چیزاں دا تبادلہ کرنے تے جذبات و احساسات دا اظہار کرنے وقت ورتا جائے. ایجی زبان جس نو سارے بول سکن تے سمجھ سکن, اس زبان نو رابطے دی زبان کیا جاندا ہے. ہنکو زبان بلا دی سمائیے, اس کسی زبان دا لفظ ورت لو برا نہیں لگتا. چنانچہ اس نے عربی تے فارسی زباناں دیاں پھل کلیاں اپنے دامن وچ سمیٹنیاں شروع کیتیاں, تے اس طرح ایک نوی تے مشترکہ زبان دی بنیاد پی گئی. ہنکو اردو دا رشتہ کیوے, اس سوال دا جواب قدیم اردو دے مطالعے سے مل سکدا ہے. دکنی اردو تے ہنکو دے اثرات ویکھ کے حیرت ہوندی ہے. اس زبان دے ادب وچ فکرے دے فکرے تانوں ہنکو دے مل سن, یا ذرے جی تبدیلی نال ہنکو دا روپ تا
ਤਾਰ ਦੇ ਨਜ਼ਰ ਆ ਸੁਣ। ਚੰਦ ਮਿਸਾਲਾਂ ਪੇਸ਼ ਕਰਨਾ, ਮਸਲ ਲਫ਼ਜ਼ ਹੈ ਡੁੱਬਣਾ, ਹਿੰਕੋ ਇਸਤੇਮਾਲ ਹੁੰਦਾ ਡੁੱਬਣਾ, ਦਕਨੀ ਚ ਵੀ ਡੁੱਬਣਾ ਇਸਤੇਮਾਲ ਹੋਇਆ। ਜੋ ਡੁੱਬਤਾ ਨਿਕਲਤਾ ਦਿਸੇ ਜਗ ਮਸੂਰ, ਅਹਿਮਦ ਦਕਨੀ ਦਾ ਮਿਸਰ ਹੈ। ਦਿਸਣਾ ਨਜ਼ਰ ਆਉਣਾ, ਕੋਰ ਆਦਮੀ ਉੱਪਰ ਚਿਕਨਾ ਦਿਸਦਾ, ਕਿਨੇ ਜਾਂ ਮਨੇ ਜਾਂ ਤਨੇ, ਕਿਨੇ ਦਿਲ ਜੀਤਾ ਕਿਨੇ ਦਿਲ ਹਾਰਾ। ਇਹ ਮੁਲਾਵਜੀ ਦੀ ਕਿਤਾਬ ਸਭ ਰਫਸੀ ਮੈਨੇ ਲਿੱਤਾ। ਦੇਖੋ ਇਹ ਫਿਕਰਾ ਪੂਰਾ ਹਿੰਕੋ ਦਾ ਨਜ਼ਰ ਆਉਂਦਾ, ਕਿਨੇ ਦਿਲ ਜੀਤਾ ਕਿਨੇ ਦਿਲ ਹਾਰਾ। ਹੋਰ ਔਰ ਸੰਦੂਰ ਹੈ ਇੱਕ, ਹੋਰ ਨਹਿਰਾਂ ਹੈ ਸੌ ਹਜ਼ਾਰਾਂ, ਕੁਲੀ ਕੁਤਬ ਸ਼ਾਹ ਦਾ ਮਿਸਰ ਹੈ। ਲੋਕ ਜਿਸ ਨੂੰ ਅਸੀਂ ਲੋਕ ਕਹਿੰਦੇ ਹਾਂ, ਜਾਪ ਨਾਲ ਉਰਦੂ 'ਚ ਬੋਲਿਆ ਜਾਂਦਾ ਹੈ ਲੋਕ, ਅਸੀਂ ਲੋਕ ਹੀ ਕਹਿੰਦੇ ਹਾਂ। ਜੋ ਲੈਲਾ ਕੇ ਲੋਕੋਂ ਸੁਣੀ ਇਹ ਖਬਰ, ਮਸਨਵੀ ਲੈਲਾ ਮਜਨੂੰ, ਕਦੀ ਉਰਦੂ 'ਚ ਕਦੀ ਬੋਲਿਆ ਜਾਂਦਾ ਹੈ, ਅੱਜ ਦੱਖਣੀ 'ਚ ਕਦੀ ਬੋਲਿਆ ਜਾਂਦਾ ਹੈ। ਕਦੀ ਰੋਤੀ ਕਦੀ ਹਸਤੀ ਹੋ, ਸਰਨਾ ਜਲਨ ਦੇ ਮਨ 'ਚ ਆਉਂਦਾ, ਤਮਨ ਇਸ ਆਗ ਮੇ ਹਰਗਿਜ਼ ਨਾ ਸੜਨਾ। ਵਿਕਟ ਕਹਾਣੀ ਸੀਤਾ ਗਿਆ ਇਸਕਾ ਪਾਣਾ, ਖੁਦਾ ਨੇ ਬਾਣਾ ਡਾਲਨੇ ਦੇ ਮਾਨੇ 'ਚ ਇਸਤੇਮਾਲ ਹੁੰਦਾ, ਖੁਦਾ ਨੇ ਯੂੰ ਉਹਨਾਂ ਕੇ ਦਿਲ ਮੇ ਪਾਇਆ। ਸੀ ਗਾ ਗਏ ਜੀ ਦੇ ਮਾਨੇ 'ਚ ਆਉਂਦਾ, ਨਾ ਚੱਲ ਸੀ ਕੁਛ ਮੇਰਾ ਤਦਬੀਰ ਇਸਮੇ। ਇਹਦੇ ਕੀ ਮਿਸਾਲ ਹਨ, ਵਰਨਾ ਵਕਤ ਦੀ ਕਮੀ ਹੈ ਅਤੇ ਮੈਂ ਨਹੀਂ ਤਾਂ ਇਤਫਾਕ ਕਰਨਾ ਵਾਂ। ਇਹ ਚੰਦ ਇੱਕ ਮਿਸਾਲਾਂ, ਅਗਰ ਇਹਨਾਂ ਦੀ ਫਹਿਰਿਸਤ ਬਣਾਈ ਜਾਓ ਤਾਂ ਬੜੀ ਤਵੀਲ ਹੈ, ਜਿਸ ਵਿਸ਼ਿਓ ਨਹੀਂ ਸੈਂਕੜੋ ਅਲਫਾਜ਼ ਐਸੇ ਹਨ ਜਿਹੜੇ ਹਿੰਕੋ ਦੇ ਦੱਖਣੀ 'ਚ ਆਏ। ਇਸ ਤਰ੍ਹਾਂ ਦੱਖਣੀ 'ਚ ਹਿੰਕੋ ਜ਼ਬਾਨ ਦੇ ਅਸਰਾਤ ਮਜ਼ਹਬੀ ਅਤੇ ਦੀਨੀ ਮੁਬਲਗਾਂ, ਤਾਜਰਾਂ ਅਤੇ ਅਸਕਰੀ ਪੇਸ਼ਾ ਅਫਰਾਦ ਦੇ ਜ਼ਰੀਏ ਪਹੁੰਚੇ। ਵਕਤ ਦੀ ਤੰਗੀ ਇਸਦੀ ਤਫਸੀਲੀ ਜਾਣੇ ਸੀ ਰੋਕ ਰਹੀ ਹੈ, ਇਹ ਖਾਸ ਖਾਸਾ ਮੁਫਸਲ ਮੌਜੂਦ ਹੈ। ਦਿੱਲੀ 'ਚ ਸਰਕਾਰੀ, ਹੁਣ ਦਿੱਲੀ ਵੱਲ ਚਲੋ, ਦਿੱਲੀ 'ਚ ਸਰਕਾਰੀ ਜ਼ੁਬਾਨ ਫਾਰਸੀ ਆਈ, ਇਸ ਵਾਸਤੇ ਇਸਦੇ ਅੱਗੇ ਇੱਕ ਅਰਸੇ ਤੱਕ ਦੂਸਰੀ ਜ਼ੁਬਾਨ ਦਾ ਚਿਰਾਗ ਰੋਸ਼ਨ ਨਾ ਹੋ ਸਕਾ। ਉਰਦੂ ਪਹੁੰਚੀ ਆਈ ਅਤੇ ਉਸਨੂੰ ਬਾਜ਼ਾਰੀ ਜ਼ੁਬਾਨ ਕਿਹਾ ਜਾਂਦਾ ਆ, ਉਸਨੂੰ ਕੋਈ ਮੂੰਹ ਨਹੀਂ ਲਗਾਉਂਦਾ ਆ। ਲੇਕਿਨ ਇੱਥੇ ਵੀ ਦੱਖਣ ਨੇ ਅਹਿਸਾਨ ਕੀਤਾ ਅਤੇ ਜਦੋਂ ਵਲੀ ਦੱਖਣੀ ਆਪਣੇ ਦੀਵਾਨ ਦੇ ਨਾਲ ਦਿੱਲੀ ਆਏ ਤਾਂ ਉਰਦੂ ਨੂੰ ਮੀਰ ਤਕੀ ਮੀਰ, ਮਿਰਜ਼ਾ ਸੌਦਾ ਅਤੇ ਖਵਾਜਾ ਮੀਰ ਦਰਦ ਜੈਸੇ ਸ਼ਾਇਰ ਮੁਯੱਸਰ ਆ ਗਏ। ਇਵੇਂ ਹੀ ਕੁਛ ਨਸਰੀ ਵੀ ਹੋਇਆ। ਇਸ ਵਿੱਚ ਅੱਜ ਮਿਸਾਲਾਂ ਮੇਰੇ ਕੋਲ ਹਨ, ਮੈਂ ਸਿਰਫ ਦੋ ਮਿਸਾਲਾਂ 'ਤੇ ਇਤਫਾਕ ਕਰ ਸਕਾਂ। ਘੰਟੀ ਵੱਜ ਗਈ ਹੈ ਕਿ ਇੱਕ ਸ਼ਖਸ ਹੈ ਇਸ਼ਕੀ ਖਾਨ ਇਸ਼ਕੀ, ਇਸਦਾ ਤਾਲਕ ਪਿਸ਼ੋਰ ਦੇ ਮਜ਼ਾਫਾਤੀ ਇਲਾਕੇ ਖਾਲਸਾ ਨਾਲ ਲਾਇਆ। ਉਹ ਅਕਬਰ ਦੇ ਅਹਿਦ ਮੀਰ ਬਖਸ਼ੀ ਦੇ ਅਹੁਦੇ 'ਤੇ ਫਾਇਜ਼ ਆਇਆ। ਉਸਨੇ ਇੱਕ ਕਸੀਦਾ ਲਿਖਾ ਜਿਸ 'ਚ ਫਾਰਸੀ ਕਸੀਦਾ, ਜਿਸ 'ਚ ਕੁਛ ਉਰਦੂ ਦੇ ਅਸ਼ਾਰ ਦੀ, ਮੈਂ ਦੋ ਇਸ਼ਾਰ ਪੜ੍ਹਸਾਂ। ਆਪਣੀ ਕੋਠੀ ਮੇ ਵਿਛਾਊਂ ਪਲੰਗ, ਵਿਛਾਊਂ ਪਲੰਗ, ਉਸ ਪਰ ਲੇਟ ਜਿਓ ਪੈਰ ਪਿਸਾਰ, ਵਿੱਚ ਤੂੰ ਲੇਟ ਲੋਂਡੀਆਂ ਚੌਗਿਰਦ, ਖਰਾਮਾ ਆਸ ਪਾਸ ਤੂੰ ਵਿਚਕਾਰ। ਅਮੀਰ ਖਿਸਰੋ ਦਾ ਇੱਕ ਸ਼ੇਰ ਹੈ, ਮਨ ਕੇ ਬਰਸਰ ਨਮੀ ਨਿਹਾਦਮ ਗੁਲ, ਬਾਰ ਬਰਸਰ ਨਿਹਾਦ ਗੁਪਤਾ ਜੁਲ। ਇਹ ਜੁਲ ਲਫ਼ਜ਼ ਜਿਹੜਾ ਹਜ਼ਾਰਵੀਂ ਹਿੰਦਕੀ ਦਾ, ਹਿੰਕੋ ਦਾ, ਜਿਹਦਾ ਮਤਲਬ ਹੈ ਚੱਲ। ਅਤੇ ਇਸ ਤਰ੍ਹਾਂ ਕਈ ਮਿਸਾਲਾਂ ਮੇਰੇ ਕੋਲ ਮੌਜੂਦ ਹਨ। ਮੇਰੇ ਜਦ ਮਕਾਲਾ ਛਪ ਸੀ ਤਾਂ ਉਸ 'ਚ ਵੀ ਤਫਸੀਲ ਨਾਲ ਇਨਸ਼ਾਅੱਲਾ ਸਭ ਕੁਛ ਤੁਹਾਡੇ ਸਾਹਮਣੇ ਅੱਜ ਸੀ। ਅੱਜ ਮੈਂ ਇੱਥੇ ਇਤਫਾਕ ਕਰਨਾ। ਸ਼ੁਕਰੀਆ, ਮਿਹਰਬਾਨੀ।